डाउनलोड करो उपर साइन अप करके अपना एक स्टोर बना लो। अच्छा। मम्मी जी इंडिया की नंबर वन रीसेलिंग ऐप आ, पूरे इंडिया 9 मिलियन फॉलोअर ने इस ऐप के। आ देखो इस बहुत सारे प्रोडक्ट ने, मैनस दे आ, वूमेन दे आ, होम अपलायंसेस आ, ब्यूटीशियन दे आ। जिहड़ा प्रोडक्ट तुहानू वधिया लगता है हर एक प्रोडक्ट के नाल शेयर एंड अर्न का ऑप्शन आता है। शेयर एंड अर्न पर क्लिक करो तो वट्सएप पर जिन्हें तुहाडे फ्रेंड है उन्होंने शेयर करो। तो जे मान लो किसी कोई प्रोडक्ट पसंद आता है ना तो उन्होंने वास्ते ऑर्डर प्लेस करो तो जो प्रोडक्ट उन्होंने डिलीवर हो जाऊगा ना तो वो तुम्हें इनकम होगी। कितना सिंपल है देखो। तो इस हाँ जी बहुत फायदा है, इन कोई भी कर सकता, हाउसवाइफ कर सकती है या पार्ट टाइम भी कर सकते। सिर्फ इंटरनेट के 2-3 घंटे अपनी दिहाड़ी में दो तो महीने का 25-30 हज़ार रुपये कमा सकते जी। तो हूँ तो मम्मी जी ये ना दिवाली ऑफर 16 अक्टूबर तो लैके 14 नवंबर तक जिहड़ा भी कोई इस ऐप से रजिस्टर करेगा ना तो वह लखपति बन सकता है, 1 लाख रुपये तक का एश्योर्ड इनाम जीत सकता है। हाँ जी हाँ जी, जिन्हें ज़्यादा असं शेयर करा ना उन्ने ज़्यादा साढ़े विन कर चांस बढ़ जाएंगे। फिर तो बड़ा वधिया गा, संदीप नूं भी सिखा दी फिर। तो जिहड़े टॉप 2500 विनर होणगे ना उन्हां विच 20 लाख रुपए दे इनाम वंडे जाणगे। जे कोई अपने फोन च इहनूं लोड करना चाहुंदा तां किद्दां करूगा? लै मम्मी जी इहदे बड़ा सिंपल आ, जिहड़ी वीडियो हुण व्यूअर देखण डिया ना इस वीडियो दे डिस्क्रिप्शन विच इस ऐप दा लिंक दित्ता होया आ ते तुसीं सिंपल उस लिंक ते क्लिक करके इस ऐप नूं डाउनलोड कर सकदे जे ते पैसे कमा सकदे जे। कौन लिया के दूगा काके ने सूट? ठीक है, मैं तो दादी चाहनी हां सूट लेने। संदीप जी ਇਦਾਂ ਦੇ ਨਿਆਣਿਆਂ ਨੂੰ ਪਾਉਂਦੇ ਰਹੇ ਆ ਸੂਟ। ਮੰਮ ਜੀ ਤੁਸੀਂ ਪਾਉਂਦੇ ਹੋਗੇ ਇਹੋ ਜਿਹੇ ਸੂਟ, ਮੈਂ ਨਹੀਂ ਉਹਨੂੰ ਇਹੋ ਜਿਹੇ ਸੂਟ ਪਾਉਣੇ ਹੈਗੇ, ਬ੍ਰਾਂਡਡ ਸੂਟ ਚੱਲਦੇ ਅੱਜ ਕੱਲ ਬੇਟਾ। ਸਾਨੂੰ ਨਹੀਂ ਪਤਾ ਬ੍ਰਾਂਡਾ ਬਰੂਂਡਾ ਦਾ, ਅਸੀਂ ਤੇ ਆਪਣੇ ਵੱਲੋਂ ਸਭ ਤੋਂ ਵਧੀਆ ਦੁਕਾਨ ਤੋਂ ਸੂਟ ਲੈ ਕੇ ਆਏ। ਡੈਡੀ ਜੀ ਲੈ ਕੇ ਤੁਸੀਂ ਵਧੀਆ ਆਏ ਜੇ, ਪਰ ਤੁਸੀਂ ਆਪਣੀ ਸੋਚ ਦੇ ਹਿਸਾਬ ਨਾਲ ਲੈ ਕੇ ਆਏ ਜੇ। ਤੁਹਾਡੀ ਸੋਚ ਦਾ ਇੱਥੋਂ ਪਤਾ ਲੱਗਦਾ ਪੁਰਾਣੇ ਜ਼ਮਾਨੇ ਦੀ ਸੋਚ ਆ। ਤੁਸੀਂ ਮੈਨੂੰ ਨਾਲ ਲੈ ਜਾਂਦੇ, ਮੈਂ ਆਪਣੇ ਹਿਸਾਬ ਨਾਲ ਆਪੇ ਲੈ ਆਉਂਦੀ। ਅੱਜ ਜਿੱਥੋਂ ਲੈ ਕੇ ਆਏ ਜੇ ਨਾ ਉੱਥੇ ਵਾਪਸ ਕਰ ਆਓ, ਮੈਂ ਨਹੀਂ ਉਹਨੂੰ ਆਹ ਸੂਟ ਪਾਉਣਾ। ਮੰਮੀ ਜੀ ਹਾਂ, ਉਹ ਸੰਦੀਪ ਦੇ ਕੋਈ ਰਿਸ਼ਤੇਦਾਰ ਆਉਣ ਲੱਗੇ ਆ। ਅੱਛਾ, ਹੁਣੇ ਉਹਨਾਂ ਦਾ ਫੋਨ ਆਇਆ ਸੀ ਤੇ ਮੇਰੇ ਖਿਆਲ ਨਾਲ ਸ਼ਾਮਾਂ ਤੱਕ ਸ਼ਾਇਦ ਪਹੁੰਚਣਗੇ। ਦੂਰੋਂ ਆਉਣ ਡੇ ਕਿਤੇ? ਨਹੀਂ ਦੂਰੋਂ ਤਾਂ ਨਹੀਂ ਆਉਣ ਡੇ, ਉਦਾਂ ਰਸਤੇ 'ਚ ਸ਼ਾਇਦ ਉਹਨੂੰ ਰੁਕਣਾ ਕਿਤੇ ਉਹਨਾਂ ਨੇ। ਅੱਛਾ ਹਾਂਜੀ,
फिर चाह पानी ना कुछ लिया उन्होंने चाह चू ना रोटी का भी कर लो इंतजाम कोई फिर वो चलो वो कर ही लवेंगे कर लेंदा मैं कोई नहीं आहो कर लो फिर दूरों आने तो फिर भुख जगन लगी होनी मैं चलो कहूँ तो दसदा माड़ा जा अच्छा चल ठीक है कोई नहीं मैं तो भुख बहुत लगी आ रस्से कुछ खाना चले यार खाना की आ 15 मिनट का राह रह गया है बस ते आपा उथे जाके खा लांगे कीमत अगले ने अरेंजमेंट कीता होवे घरे कोई रोटी पानी दा ते फिर उथे जाके खा लांगे हना एक बार इथों खावांगे फिर उथे जाके ने आडो खादी जानी ते उथे ही जाके खा लांगे राम ने मैं भी ठीक ਸੰਦੀਪ ਹਾਂਜੀ ਮੰਮ ਜੀ ਤਜਿੰਦਰ ਦੱਸਣ ਡਿਆ ਤੇ ਰਿਸ਼ਤੇਦਾਰ ਕੋਈ ਆਉਣ ਲੱਗੇ ਤੇ ਰੋਟੀ ਪਾਣੀ ਦਾ ਕੋਈ ਪ੍ਰਬੰਧ ਕਰ ਲੈਣਾ ਸੀ ਮੰਮ ਜੀ ਅੱਜ ਕੱਲ੍ਹ ਕਿਹੜਾ ਪੁਰਾਣਾ ਜ਼ਮਾਨਾ ਵਾ ਜਦੋਂ ਆਉਣਗੇ ਉਦੋਂ ਆਰਡਰ ਕਰ ਦਾਂਗੇ ਜੇ ਲੇਟ ਹੋ ਜੂਗਾ ਤਾਂ ਆਪੇ ਤਜਿੰਦਰ ਲੈ ਆਉਣਗੇ ਭੱਜ ਕੇ ਉਸ ਵੇਲੇ ਤਾਂ ਖਾਣਾ ਆ ਜਾਂਦਾ ਅੱਜ ਕੱਲ੍ਹ ਚੱਲ ਠੀਕ ਆ ਮਰਜ਼ੀ ਤੁਹਾਡੀ ਮੈਂ ਤਾਂ ਕਿਹਾ ਕੁਛ ਬਣਾ ਬਣੂ ਲੈਂਦੀ ਆਪੇ ਇੱਥੇ ਘਰੇ ਹੀ ਘਰ ਕੌਣ ਬਣਾਉਂਦਾ ਰਿਹਾ ਮੰਮ ਜੀ ਕਿੰਨੀ ਮਿਹਨਤ ਲੱਗਦੀ ਆ ਸੰਦੀਪ ਬਾਹਰ ਜ਼ਰੂਰ ਖਰਚਾ ਕਰਨਾ ਰੋਟੀ ਦਾ ਚੱਲ ਤੇਰੇ ਨਾਲ ਮੈਂ ਕਰਾ ਦਿੰਦੀ ਹਾਂ ਕੁਛ ਉੱਥੇ ਰਸੋਈ ਦੇ ਵਿੱਚ ਤੇ ਰੋਟੀ ਬਣਾ ਲਾ ਘਰੇ ਹੀ ਔਰ ਆਹ ਨਾ ਮੰਮ ਜੀ ਤੁਸੀਂ ਅਸੀਂ ਦੋਨਾਂ ਜਿੱਦਾਂ ਕਰਨਾ ਉਹਨਾਂ ਕਰ ਲਾਂਗੇ ਘਰ ਨਹੀਂ ਬਣਾਉਣਾ ਮੈਂ ਕੁਝ ਵੀ ਚੱਲ ਠੀਕ ਆ ਨਾ ਬਣਾਓ ਜਿੱਦਾਂ ਤੁਹਾਡੀ ਮਰਜ਼ੀ ਕਰ ਲਓ ਹਾਂਜੀ ਹੋਰ ਸੁਣਾਓ ਭਾਅ ਜੀ ਕੀ ਹਾਲ ਚਾਲ ਜੀ ਬਹੁਤ ਵਧੀਆ ਕਿਰਪਾ ਬਾਬੇ ਹੋਰ ਕੰਮ ਕਾਰ ਕਿੱਦਾਂ ਚੱਲਦਾ ਠੀਕ ਠਾਕ ਵਧੀਆ ਚੱਲਦਾ ਜੀ ਚਲੋ ਬੈਠੋ ਮੈਂ ਚਾਹ ਪਾਣੀ ਲੈ ਹਾਂਜੀ ਨਾਲੇ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ ਨਵੇਂ ਵਿਆਹ ਦੀਆਂ ਹਾਂਜੀ ਥੈਂਕ ਯੂ ਰਸਤਾ ਵੈਸੇ ਸੌਖਾ ਪਤਾ ਚੱਲ ਗਿਆ ਸੀ ਕਿ ਕੋਈ ਮੁਸ਼ਕਲ ਤਾਂ ਨਹੀਂ ਹੋਈ ਹਾਂਜੀ ਹਾਂਜੀ ਸੌਖਾ ਸੀਗਾ ਉੱਥੋਂ ਆਪਣੇ ਬਟਾਲੇ ਤੋਂ ਸਿੱਧਾ ਹੀ ਹਾਈਵੇ ਬਣਿਆ ਨਾ ਹਾਂਜੀ ਹਾਂਜੀ ਉਹਦੇ ਨਾਲ ਹੀ ਫਿਰ ਇੱਥੋਂ ਆ ਜਾਈਦਾ ਰੋਡ ਦੇ ਉੱਪਰ ਹੀ ਇੱਕ ਮਿੰਟ ਆਇਆ ਭਾਈ ਮੈਂ ਹਾਂਜੀ ਠੀਕ ਹਾਂ ਸੰਦੀਪ ਕਿਉਂ ਬੁਲਾਉਂਦੀ ਹਾਂ ਜਿੰਨਾ ਚਿਰ ਮੈਂ ਚਾਹ ਬਣਾਉਂਦੀ ਹਾਂ ਨਾ ਤੁਸੀਂ ਰੋਟੀ ਰੋਟੀ ਲਿਆਓ ਸਬਜ਼ੀਆਂ ਲਿਆਓ ਦੋ ਕਿਹੜੀ ਕਿਹੜੀ ਲਿਆਵਾਂ ਇੱਕ ਦਾਲ ਲਿਆਓ ਅਤੇ ਇੱਕ ਮਟਰ ਪਨੀਰ ਲਿਆਓ ਅਤੇ ਫੁਲਕੇ ਕਿੰਨੇ ਲਿਆਵਾਂ ਫੁਲਕੇ ਹੁਣ ਮੈਨੂੰ ਪਤਾ ਨਹੀਂ ਕਿੰਨੇ ਕਿੰਨੇ ਖਾਣਗੇ ਤਿੰਨ ਦੇ ਹਿਸਾਬ ਨਾਲ ਲਿਆਓ ਤਿੰਨ ਤਿੰਨ ਹੀ ਅਤੇ ਜੇ ਕਿਸੇ ਨੇ ਵੱਧ ਮੰਗ ਲਈ ਤਾਂ ਫਿਰ ਦੋ ਐਕਸਟਰਾ ਲਿਆਓ ਫਿਰ ਚੱਲ ਠੀਕ ਆ ਤਿੰਨ ਤਿੰਨ ਦੇ ਹਿਸਾਬ ਨਾਲ ਲਿਆਉਣਾ ਵਾ ਤੂੰ ਦੋ ਫੁਲਕੇ ਐਕਸਟਰਾ ਲਿਆ ਉਹਨਾਂ ਨਾ ਹਾਂਜੀ ਚੱਲ ਤੂੰ ਚਾਹ ਚੂ ਪਿਆ ਉਹਨਾਂ ਚਿਰ ਅਤੇ ਮੈਂ ਬਸ ਆ ਗਿਆ ਫਟਾਫਟ 10 ਮਿੰਟਾਂ 'ਚ ਹਾਂਜੀ ਜਲਦੀ ਆ ਜਾਓ ਉੱਦਾਂ ਦਾ ਔਡਰ ਕਰ ਦੇਣਾ ਸੀ ਅਤੇ ਫਿਰ ਉਹ 'ਚ ਵੀ ਟਾਈਮ ਲੱਗਣਾ ਉਹ ਵੀ ਨਹੀਂ ਨਾ ਨਹੀਂ ਮੈਂ ਉਹ ਵੀ ਫੜ ਲਿਆਉਂਦਾ ਇੱਥੇ ਨਾਲ ਹੀ ਤਾਂ ਫੜ ਢਾਬਾ ਚਲੋ ਠੀਕ ਚੱਲ ਠੀਕ ਆ ਓਕੇ ਜਲਦੀ ਆ ਜਾਓ ਚਲੋ ਬੈਠੋ ਮੈਂ ਖਾਣਾ ਲੈ ਕੇ ਆਏ ਨਹੀਂ ਤੂੰ ਜਿੰਦੇ ਹਜੇ ਤੱਕ ਹਾਂਜੀ ਕਿੰਨਾ ਟਾਈਮ ਲਾ ਦਿਆ ਤੁਸੀਂ ਉਹਦੇ ਚਾਹ ਪੀ ਕੇ ਫ੍ਰੀ ਵੀ ਹੋ ਗਏ ਆ ਹਾਂ ਫਿਰ ਹੁਣ ਕੀ ਕਰਨਾ ਘਰ ਵੀ ਨਹੀਂ ਰੋਟੀ ਬਣਾਈ ਹੈਗੀ ਕਿੱਦਾਂ ਤਾਂ ਅਰੇਂਜ ਕਰੋ ਕੁਝ ਨਾ ਕੁਝ ਭੁੱਖੇ ਥੋੜ੍ਹੀ ਭੇਜਣਾ ਹੁਣ ਉਹਨਾਂ ਨੂੰ ਪਹਿਲੀ ਵਾਰੀ ਆਏ ਕੀ ਕਹਿਣਗੇ ਉਹ ਵੀ ਸਾਨੂੰ ਰੋਟੀ ਨਹੀਂ ਦਿੱਤੀ ਚਲੋ ਠੀਕ ਆ ਜਲਦੀ ਆ ਜਾਓ ਅਰੇਂਜ ਕਰ ਲਓ ਕੁਝ ਨਾ ਕੁਝ ਯਾਰ ਟਾਈਮ ਬੜਾ ਹੋ ਗਿਆ ਤੇ ਮੈਨੂੰ ਤਾਂ ਭੁੱਖ ਬੜੀ ਲੱਗ ਗਈ ਹੈ ਤੇ ਹਾਂਜੀ ਮੈਨੂੰ ਤਾਂ ਆਪ ਬਹੁਤ ਲੱਗੀ ਭੁੱਖ ਪਤਾ ਨਹੀਂ ਕਿੱਥੇ ਚਲੇ ਗਏ ਨੇ
आहो यार आने नहीं डे कदों तक गए दस कली चाह पियाई हो तो रोटी पानी दे कोई सार ही नहीं। मैं तुम्हें कहा से वैसे कुछ खा लो तो कहते इतने आके खाने खा लो हम पनीर के पकौड़े ना चाह भी फोकी पियाई उन्हें तो मैं थोड़ी पता है हम भुजिया रख दिता जो मैं पता होंगे इन्होंने रोटी इन्ना लेट करना है तो आप बहरों ही खा लेंगे हूँ लग गया ना पता क्या रखियो अगे तो चल बारो ले आवांगे जो तो जिंदा तो इधर बैठा होना तो लगे जाके यार मेरा तो ना सामने बैंड में जी करन दिया वो अगले रोटी दी वेट करन दिया थे तो हुन की करना फिर आ गए परोने हाँ जी मम जी आ गए चाह चू पियाती हाँ जी चाह तो कदों दी पीती उन्होंने रोटी खवाओ फिर उन्होंने भूख लगी होनी बेचारे की गल हुई है रोटी मम जी गए तो जिंदा लैन अज हड़ताल है तो रेस्टोरेंट भी बंद होटल भी बंद है तो कुछ मिला नहीं है तो कोई नहीं तो डैडी साग ले आई उन्होंने अपने दोवों से साग बनाया मक्की की रोटी बनाई है तो उन्होंने तो खवा हाँ फिर अपने लिए बाद बना लाँगे हम उन्होंने भुखे थोड़ी बिठा छड़ना नहीं कुछ मिले चल ठीक है इदा कर ला फिर ठीक ਉਹਨਾਂ ਨੂੰ ਤੇ ਖਵਾ ਹਾਂ ਤੇ ਫਿਰ ਆਪਾਂ ਆਪਣੇ ਵਾਸਤੇ ਕੁਝ ਬਣਾ ਲੈਣੇ ਬਾਅਦ ਚ ਠੀਕ ਆ ਮੰਮ ਜੀ ਉਹ ਦੇ ਦਿੰਦੀ ਮੈਂ ਫਿਰ ਨਾਲੇ ਮੰਮ ਜੀ ਮੈਨੂੰ ਮਾਫ ਕਰ ਦਿਓ ਤੁਸੀਂ ਮੈਨੂੰ ਉਦੋਂ ਕਿਹਾ ਵੀ ਘਰੇ ਬਣਾ ਲੈ ਰੋਟੀ ਮੈਂ ਪਰ ਤੁਹਾਡੀ ਉਦੋਂ ਗੱਲ ਨਹੀਂ ਮੰਨੀ ਹੈਗੀ ਜੇ ਮੈਂ ਮੰਨ ਲੈਂਦੀ ਤਾਂ ਮੈਨੂੰ ਆ ਨਹੀਂ ਦੇਖਣਾ ਪੈਣਾ ਹੈਗਾ ਪਹਿਲੀ ਵਾਰੀ ਆਇਆ ਤਾਂ ਰੋਟੀ ਵੀ ਨਹੀਂ ਦਿੱਤੀ ਜਾਣੀ ਜੇ ਉਹਨਾਂ ਨੂੰ ਹੁਣ ਮੈਂ ਭੁੱਖੇ ਭੇਜਦਾ ਕਿੰਨੀ ਬੇਇੱਜ਼ਤੀ ਆ ਚਲੋ ਅੱਗੇ ਤਾਂ ਮੈਂ ਤੁਹਾਡੀ ਹਰ ਗੱਲ ਮੰਨਾਂਗੀ ਅਤੇ ਜਿਹੜਾ ਤੁਸੀਂ ਸਾਗ ਬਣਾਇਆ ਉਹ ਦੇ ਦਿੰਦੇ ਹੁਣ ਇਹਨਾਂ ਨੂੰ रोटी की लोड़ ही नहीं है रोटी खा लो साग बनया मक्की दी रोटी बनी हां जी दीदी भुख बिलकुल नहीं है सरों का साग के नाल मक्की दी रोटियां क्या बात है चलो फटो फिर खाइए अरमन लगे ਬਸ ਚਲੀਏ ਲੇਟ ਹੋ ਜਾਣਾ ਰਾਹ ਚ ਜਾਂਦੇ ਜਾਂਦੇ ਟ੍ਰੈਫਿਕ ਬਹੁਤ ਹੁੰਦੀ ਹੈ ਚਲੋ ਠੀਕ ਹੈ ਨਾ